ਆਪੀ ਆਪੂ ਪਾਏ ਵਿਖਸੈ ਆਪੀ ਕੀਮਤ ਪਾਏ ਦਾਸ ਸੱਜਣ ਤੁਲਸੀ ਮਾਲਾ ਗੋਪੀ ਕਾਨ ਗਊ ਗਵਾਲਾ ਅੰਤ ਮੰਤ ਪਾਖੰਡ ਨ ਕੋਈ ਨਾ ਕੋ ਵੰਸ ਵਜਾਏ ਦਾ ਕਰਮ ਕਰਮ ਨਹੀਂ ਮਾਇਆ ਮਾਖੀ ਜਾਤ ਜਨਮ ਨਹੀਂ ਦੀਸੈ ਆਖੀ ਮਮਤਾ ਜਾਲ ਕਾਲ ਨਹੀਂ ਮਾਤੈ ਨਾ ਕੋ ਕਿਸੇ ਤੇ ਆਏ ਦਾ ਨਿੰਦ ਬਿੰਦ ਨਹੀਂ ਜੀਉ ਨ ਜਿੰਦੋ ਨਾ ਤਦ ਗੋਰਖ ਨਾ ਮਾ ਸਿੰਦੋ ਨਾ ਤਦ ਗਿਆਨ ਧਿਆਨ ਕੁਲ ਉਪਾਤ ਨਾ ਕੋ ਗੰਤ ਗਣਾਏ ਦਾ ਵਰਨ ਭੇਖ ਨਹੀਂ ਬ੍ਰਾਹਮਣ ਕਤਰੀ ਦੇਵ ਨ ਦੇਹ ਰਾਗਉ ਗਾਇਤਰੀ ਹੋਮ ਜਗ ਨਹੀਂ ਤੀਰਥ ਨਾਵਣ ਨਾ ਕੋ ਪੂਜਾ ਲਾਏ ਦਾ ਨਾ ਕੋ ਮੁੱਲਾ ਨਾ ਕੋ ਕਾਜੀ ਨਾ ਕੋ ਸ਼ੇਖ ਮਸਾਇਕ ਹਾਜੀ ਰਹਿਤ ਰਹੁ ਨਾ ਮੈਂ ਦੁਨੀਆ ਨਾ ਕੋ ਕਹਿਣ ਕਹਾਏ ਦਾ ਭਾਉ ਨ ਭਗਤੀ ਨਾ ਸਿਵ ਸ਼ਕਤੀ ਸਾਜਨ ਮੀਤ ਬਿੰਦ ਨਹੀਂ ਰਖਤੀ ਆਪੇ ਸਾਹੂ ਆਪੇ ਵਣਜਾਰਾ ਸਾਚੇ ਇਹੋ ਪਾਏ ਦਾ ਬੇਦ ਕਤੇ ਬਨ ਸਿਮਰਤ ਸਾਸਤ ਪਾਠ ਪੁਰਾਣ ਉਦੈ ਨਹੀਂ ਆਸਤ ਕਹਿਤਾ ਭਗਤਾ ਆਪੇ ਅਗੂਚਰ ਆਪੇ ਅਲੱਗ ਲਖਾਏ ਦਾ ਜਾਤ ਸੁਪਾਣਾ ਤਾਂ ਜਗਤ ਉਪਾਇਆ ਬਾਲ ਕਲਾਇਆ ਡਾਣ ਰਹਾਇਆ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਮਾਇਆ ਮੋਹ ਵਧਾਏ ਦਾ ਵਰਡੇ ਕਉ ਗੁਰ ਸ਼ਬਦ ਸੁਣਾਇਆ ਕਰ ਕਰ ਦੇਖੈ ਹੁਕਮ ਸੁਭਾਇਆ ਕੰਡ ਬ੍ਰਹਿਮੰਡ ਪਤਾਲੇ ਅਰੰਭੇ ਗੁਪਤੋਂ ਪ੍ਰਗਟਿਆ ਏਦਾ ਤਾਂ ਕਾਇ ਅੰਤ ਨ ਜਾਣੈ ਕੋਈ ਪੂਰੇ ਗੁਰ ਤੇ ਸੂਜੀ ਹੋਈ ਨਾਨਕ ਸਾਚਰ ਤੇ ਬਿਸਮਾਦੀ ਬਿਸਮ ਪਾਏ ਗੁਣ ਗਾਏ ਦਾ ਮਾਰੂ ਮਹੱਲਾ ਪਹਿਲਾ ਆਪੇ ਆਪੂ ਪਾਏ ਨਿਰਾਲਾ ਸਾਚਾ ਥਾਨ ਕੀਓ ਦਿਆਲਾ ਪੌਣ ਪਾਣੀ ਅਗਨੀ ਕਾ ਬੰਧਨ ਕਾਇਆ ਕੋਟ ਰਜਾਏ ਦਾ ਨੌਕਰ ਤਾਪੇ ਤਾਪਣ ਹਾਰੈ ਦਸਵੇਂ ਵਾਸਾ ਲਾਖੇ ਪਾਰੈ ਸ਼ਾਇਰ ਸ਼ਬਦ ਪਰੇ ਜਲ ਨਿਰਮਲ ਗੁਰਮੁਖ ਮੈਲ ਨ ਲਾਏ ਦਾ ਰਵ ਸਸ ਦੀਪਕ ਜੋਤ ਸੁਬਾਈ ਆਪੇ ਕਰ ਵੇਖੈ ਵਡਿਆਈ ਜੋਤ ਸਰੂਪ ਸਦਾ ਸੁਖਦਾਤਾ
ਸੱਚੀ ਸੁਭਾ ਪਾਈ ਦਾ ਗੜ ਮੈਂ ਹਾਟ ਪਟਣ ਵਾਪਾਰਾ ਪੂਰੈ ਧੂਲੈ ਧੂਲੈ ਵਣਜਾਰਾ ਆਪੇ ਰਤਨ ਵਸਾਹੀ ਦੇਵੈ ਆਪੇ ਕੀਮਤ ਪਾਏ ਦਾ ਕੀਮਤ ਪਾਈ ਪਾਵਣ ਹਾਰੈ ਵੇ ਪਰਵਾ ਪੂਰੇ ਭੰਡਾਰੈ ਸਰਬ ਕਲਾ ਦੇ ਆਪੇ ਰਹਿਆ ਗੁਰਮੁਖ ਕਿਸੇ ਬੁਝਾਏ ਦਾ ਨਦਰ ਕਰੇ ਪੂਰਾ ਗੁਰ ਭੇਟੈ ਜਮ ਜਨ ਧਾਰਨ ਮਾਰੇ ਪੇਟੈ ਜਿਉ ਜਲ ਅੰਤਰ ਕਮਲ ਵਿਗਾਸੀ ਆਪੇ ਬਿਗਸ ਧਿਆਏ ਦਾ ਆਪੇ ਵਰਖੈ ਅੰਮ੍ਰਿਤ ਧਾਰਾ ਰਤਨ ਜਵੇ ਹਰ ਲਾਲੇ ਅਪਾਰਾ ਸਤਿਗੁਰ ਮਿਲੇ ਤਾਂ ਪੂਰਾ ਪਾਈਐ ਪ੍ਰੇਮ ਪਦਾਰਥ ਪਾਏ ਦਾ ਪ੍ਰੇਮ ਪਦਾਰਥ ਲੈ ਅਮੁੱਲੂ ਕਬਹੀ ਨਾ ਘਾਟ ਸਪੂਰਾ ਤੁਲੂ ਸੱਚੇ ਕਾ ਵਪਾਰੀ ਹੋਵੇ ਸੱਚੋ ਸੌਦਾ ਪਾਏ ਦਾ ਸੱਚਾ ਸੌਦਾ ਵਿਰਲਾ ਕੂ ਪਾਏ ਪੂਰਾ ਸਤਿਗੁਰ ਮਿਲੈ ਮਿਲਾਏ ਗੁਰਮੁਖ ਹੋਏ ਸੋ ਹੁਕਮ ਪਛਾਣੈ ਮਾਨੈ ਹੁਕਮ ਸਮਾਏ ਦਾ ਹੁਕਮੇ ਆਇਆ ਹੁਕਮ ਸਮਾਇਆ ਹੁਕਮੇ ਦੀਸੈ ਜਗਤ ਉਪਾਇਆ ਹੁਕਮੇ ਸੁਰਗ ਮਾਛ ਪਿਆਲਾ ਹੁਕਮੇ ਕਲਾ ਰਹਾਏ ਦਾ ਹੁਕਮੇ ਧਰਤੀ ਧੌਲ ਸਿਰ ਪਾਰੰ ਹੁਕਮੇ ਪੌਣ ਪਾਣੀ ਗਹਿਣਾਰੰ ਹੁਕਮੇ ਸ਼ਿਵ ਸ਼ਕਤੀ ਕਰਵਾਸਾ ਹੁਕਮੇ ਖੇਲ ਖਿਲਾਏ ਦਾ ਹੁਕਮੇ ਆਡਾਣੇ ਆਗਾਸੀ ਹੁਕਮੇ ਜਲ ਥਲ ਦਿਰ ਭਵਨ ਵਾਸੀ ਹੁਕਮੇ ਸਾਸ ਗਰਾਸ ਸਦਾ ਪੁੰਨ ਹੁਕਮੇ ਦੇਖ ਦਿਖਾਏ ਦਾ ਹੁਕਮੇ ਉਪਾਏ ਦਸ ਉਤਾਰਾ ਦੇਵਦਾਨ ਆ ਗਣਤ ਅਪਾਰਾ ਮਾਨੈ ਹੁਕਮ ਸੁਧਰ ਗਏ ਪੈਂਦੇ ਸਾਧ ਬੜਾਏ ਸਮਾਏ ਦਾ ਹੁਕਮੇ ਜੋਗ ਛਤੀ ਹੀ ਗੁਦਾਰੇ ਹੁਕਮੇ ਸਿੱਧ ਸਾਧਕ ਵਿਚਾਰੇ ਆਪ ਨਾਥ ਨਦੀ ਸਭ ਜਾਗੀ ਬਖਸ਼ੇ ਮੂਤ ਕਰਾਏ ਦਾ ਕਾਇਆ ਕੋਟ ਗੜੈ ਮਹਿਰਾਜਾ ਨੇਬ ਖੁਆਸ ਪਲਾ ਦਰਵਾਜਾ ਮਿਥਿਆ ਲੋਭ ਨਾਹੀ ਕਰਵਾਸਾ ਲਭ ਪਾਪ ਪਛੁਤਾਏ ਦਾ ਸਤ ਸੰਤੋਖ ਨਗਰ ਮੈਂ ਕਾਰੀ ਜਦ ਸਤ ਸੰਜਮ ਸ਼ਰਨ ਮੁਰਾਰੀ ਨਾਨਕ ਸਹਿਜ ਮਿਲੈ ਜਗ ਜੀਵਨ ਗੁਰ ਸ਼ਬਦੀ ਪਤ ਪਾਏ ਦਾ ਮਾਰੂ ਮਹੱਲਾ ਪਹਿਲਾ ਸੁਨ ਕਲਾ ਅਪਰੰਪਰ ਧਾਰੀ ਆਪ ਨਿਰਾਲ ਮੈਂ ਅਪਰਿ ਪਾਰੀ ਆਪੇ ਕੁਦਰਤ ਕਰ ਕਰ ਦੇਖੈ ਸੁਨੋ ਸੁਨੇ ਉਪਾਏ ਦਾ ਪਾਉਣ ਪਾਣੀ ਸੁਨੈ ਤੇ ਸਾਜੇ ਰਿਸ਼ਟਿ ਉਪਾਏ ਕਾਇਆ ਗੜ ਰਾਜੇ ਅਗਨ ਪਾਣੀ ਜਿਉ ਜੋ ਤੁਮਾਰੀ ਸੁਨੇ ਕਲਾ ਰਹਾਏ ਦਾ
ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸੁਨੇ ਵਰਤੇ ਜੁਗ ਸੁਭਾਏ। ਇਸ ਪਦ ਵਿਚਾਰੇ ਸੂਜਨ ਪੂਰਾ, ਤਿਸ ਮਿਲੀਐ ਭਰਮ ਚੁਕਾਏ ਦਾ। ਸੁਨੋ ਸਬਦ ਸਰੂਵਰ ਥਾਪੇ, ਜਿਨ ਸਾਧੇ ਵਿਚਾਰੇ ਆਪੇ, ਜਿਤ ਸਤਸਰ ਮਨੁਆ ਗੁਰਮੁਖ ਨਾਵੈ। ਫਿਰ ਬੌੜ ਜੋਨ ਨਾ ਪਾਏਂਦਾ, ਸੁਨੋ ਚੰਦ ਸੂਜ ਗਹਿਣਾਰੇ, ਕਿਸਕੀ ਜੋਤ ਫਿਰ ਭਵਨ ਸਾਰੇ। ਸੁਨੇ ਲਾਖੇ ਪਾਣ ਰਾਲਮ, ਸੁਨੇ ਤਾੜੀ ਲਾਏਂਦਾ। ਸੁਨੋ ਧਰਤੀ ਆਕਾਸ਼ ਉਪਾਏ, ਬਿਨ ਥੰਮਾ ਰਾਖੇ ਸਚ ਕਲ ਪਾਏ, ਤੇਰੇ ਭਵਨ ਸਾਧ ਮੇ ਕੁਲੀ ਮਾਇਆ, ਆਪ ਉਪਾਏ ਖਪਾਏ ਦਾ। ਸੁਨੋ ਕਾਣੀ ਸੁਨੋ ਬਾਣੀ, ਸੁਨੋ ਉਪਜੀ ਸੁਨ ਸੁਮਾਣੀ, ਉਪਜ ਚਲਤ ਕੀਆ ਸਿਰ ਕਰਤੈ। ਬਿਸਮਾਦ ਸ਼ਬਦ ਦਿਖਾਏਂਦਾ, ਸੁਨੋ ਰਾਧਨ ਸਦੋਏ ਕੀਏ, ਉਪਤ ਸ਼ਬਦ ਸੁਖਾਂ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਕਰ ਪਾਏਂਦਾ। ਸਾਮ ਵੇਦ ਰਿਗ ਜੁਜਾਰੇ ਅਥਰ ਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਤਾ ਕੀ ਕੀਮਤ ਕਹਿ ਨਾ ਸਕੈ, ਕੋ ਜਿਉਂ ਬੋਲੇ ਜਿਉਂ ਬੁਲਾਏਂਦਾ। ਸੁਨੋ ਸਬਦ ਪਤਾਲੇ ਉਪਾਏ, ਸੁਨੋ ਪੌਣ ਰਖੇ ਲਿਵਲਾਏ, ਆਪੇ ਕਾਰਣ ਕੀਆ ਅਪਰੰਪਰ, ਸਭ ਤੇਰੂ ਕੀਆ ਕਮਾਏਂਦਾ। ਰਾਜ ਤਾਂ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉ ਮੈਂ ਦੁਖ ਪਾਇਆ। ਜਿਸਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੈ ਮੁਕਤ ਕਰਾਏਂਦਾ। ਸੁਨੋ ਉਪਦੇ ਦਸ ਅਵਤਾਰਾ, ਸ੍ਰਿਸ਼ਟਿ ਉਪਾਏ ਕੀਆ ਪਾਸਾਰਾ, ਦੇਵ ਦਾਨ ਗਣ ਗੰਧਰਵ ਸਾਜੇ। ਸਭ ਲਿਖਿਆ ਕਰਮ ਕਮਾਏਂਦਾ, ਗੁਰਮੁਖ ਸਮਝੈ ਰੂਪ ਨ ਹੋਈ, ਗੁਰ ਕੀ ਪੌੜੀ ਜਾਣੈ ਜਨ ਕੋਈ। ਜੁਗਹਿ ਜੁਗੰਤਰ ਮੁਗਧ ਪਰਾਇਣ, ਸੋ ਮੁਗਧ ਪਿਆ ਪਤ ਪਾਏਂਦਾ। ਪੰਜ ਤਤ ਸੁਨੋ ਪਰਗਾਸਾ, ਦੇ ਸੰਜੋਗੀ ਕਰਮ ਬਿਆਸਾ, ਬੁਰਾ ਭਲਾ ਦੋਏ ਮਸਤਕ ਲੀਖੇ, ਪਾਪ ਪੁੰਨ ਵੀ ਜਾਏਂਦਾ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸਮਤ ਵਾਲੇ, ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ। ਪੂਰੇ ਭਾਗ ਮਿਲਾਏਂਦਾ, ਇਸ ਮਨ ਮਾਇਆ ਕੋ ਨੇਹੂ ਕਨੇਰਾ, ਕੋਈ ਬੂਝੋ ਗਿਆਨੀ ਕਰੋ ਨਵੇਰਾ। ਆਸਾ ਮਨਸਾ ਮੈਂ ਸਹਿਸਾ, ਨਰ ਲੋਭੀ ਗੂੜ ਕਮਾਏਂਦਾ, ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸਤੇ ਕਰ ਬਾਰਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏਂਦਾ। ਮਾਰੂ ਮਹੱਲਾ ਪਹਿਲਾ,
ਜੈ ਦੇਖਾ ਤਹ ਦੀਨ ਦਿਆਲਾ, ਆਏ ਨ ਜਾਈ ਪ੍ਰਭ ਕਿਰਪਾਲਾ, ਜੀਆ ਅੰਦਰ ਜੁਗਤ ਸਮਾਈ। ਰਹਿਉ ਨਰਾਰ ਮਰਾਇਆ, ਜਗ ਦਿਸ ਕੀ ਛਾਇਆ, ਨਿਸ ਬਾਪ ਨ ਮਾਇਆ, ਨਾ ਦਿਸ ਭੈਣ ਨਾ ਭਰਾਉ ਕਮਾਇਆ, ਨਾ ਤੇ ਸਿਉ ਪੰਥ ਕਮਤ ਕੁਲ ਜਾਤੀ, ਅਜ ਰਾਵਰ ਮਨ ਪਾਇਆ, ਤੂੰ ਕਾਲ ਪੁਰਖ ਨਾਈ ਸਿਰ ਕਾਲਾ, ਤੂੰ ਪੁਰਖ ਰੇਖ ਗਮ ਨਿਰਾਲਾ, ਸਤ ਸੰਤੋਖ ਸ਼ਬਦ ਅਤਿ ਸੀਤਲ, ਸਹਿਜ ਭਾਏ ਦਿਵ ਲਾਇਆ, ਤ੍ਰੈ ਵਰਤਾਏ ਚੌਥੈ ਕਰ ਵਾਸਾ, ਕਾਲ ਤਾਲ ਕੀਏ ਇਕ ਗ੍ਰਾਸਾ, ਨਿਰਮਰ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ, ਤੁਮ ਜਨ ਸੰਤ ਪਰੇ ਹਰ ਪਿਆਰੇ, ਹਰ ਸਮਾਤੇ ਪਾਰੇ ਉਤਾਰੇ, ਨਾਨਕ ਰੇਣ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ, ਤੂੰ ਅੰਤਰ ਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵ ਤੇਰੇ, ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀ ਪਾਇਆ, ਪੰਚ ਤਤ ਮਿਲੇ ਤਨ ਕੀਆ, ਆਤਮ ਰਾਮ ਪਾਏ ਸੁਖ ਤੀਆ, ਕਰਮ ਕਰ ਤੂਤ ਅੰਮ੍ਰਿਤ ਫਾੜ ਲਾਗਾ, ਹਰ ਨਾਮ ਰਤਨ ਮਨ ਪਾਇਆ, ਨਾ ਦਿਸ ਭੂਖ ਪਿਆਸ ਮਨ ਮਾਨਿਆ, ਸਰਬ ਨਿਰੰਜਨ ਘਟ ਘਟ ਜਾਣਿਆ, ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ, ਗੁਰਮਤਿ ਪਾਏ ਸੁਭਾਇਆ, ਅਧਿਆਤਮ ਕਰਮ ਕਰੇ ਦਿਨ ਰਾਤੀ, ਨਿਰਮਲ ਜੋਤ ਨਿਰੰਤਰ ਜਾਤੀ, ਸ਼ਬਦ ਰਸਾਲ ਰਸਨ ਰਸ ਰਸਨਾ, ਬੇਨ ਰਸਾਲ ਵਜਾਇਆ, ਬੇਨ ਰਸਾਲ ਵਜਾਵੈ ਸੂਈ, ਜਾ ਕੀ ਤਿਰ ਭਵਨ ਸੂਜੀ ਹੋਈ, ਨਾਨਕ ਪੂਜੋ ਏ ਵਿਦ ਗੁਰਮਤਿ, ਹਰ ਰਾਮ ਨਾਮ ਲਿਵ ਲਾਇਆ, ਵੈਸੇ ਤਨ ਬਿਰਡੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਰਾਰੇ, ਆਪ ਕਰੇ ਸੰਗਤ ਕੁੜ ਤਾਰੇ, ਤਿਨ ਸਫਲ ਜਨਮ ਜਗ ਆਇਆ, ਘਰ ਦਰ ਮੰਦਰ ਜਾਣੈ ਸੂਈ, ਜਿਸ ਪੂਰੇ ਗੁਰ ਦੇ ਸੂਜੀ ਹੋਈ, ਕਾਇਆ ਗੜ ਮੈਲ ਮਹਿਲੀ ਪ੍ਰਭ ਸਾਚਾ, ਸਤ ਸਾਚਾ ਤਖਤ ਰਚਾਇਆ, ਚਤੁਰ ਦਸ ਹਾੜ ਦੀਵੇ ਦੋਇ ਸਾਖੀ, ਸੇਵਕ ਪੰਚ ਨਾਈ ਬਿਖ ਚਾਖੀ, ਅੰਤਰ ਵਾਸਤੇ ਅਨੂਪ ਨਿਰਮੂਲਕ, ਗੁਰ ਮਿਲ ਗਏ ਹਰ ਤਨ ਪਾਇਆ, ਤਖਤ ਬਹੈ ਤਖਤ ਹੈ ਕੀ ਲਾਇਕ, ਪੰਚ ਸਮਾਏ ਗੁਰਮਤ ਪਾਏ, ਆਦਿ ਜੁਗਾਦੀ ਹੈ ਪੀ ਹੋਸੀ, ਸੰਸਾ ਭਰਮ ਚੁਕਾਇਆ, ਤਖਤ ਸਲਾਮ ਹੋਵੇ ਦਿਨ ਰਾਤੀ, ਇਹ ਸਾਚ ਵਡਾਈ ਗੁਰਮਤ ਲਿਵ ਜਾਤੀ, ਨਾਨਕ ਰਾਮ ਜਪੂ ਤਰ ਤਾਰੀ, ਹਰੇ ਅੰਤ ਸਖਾਈ ਪਾਇਆ, ਮਾਰੂ ਮਹੱਲਾ ਪਹਿਲਾ, ਹਰ ਤਨ ਸੰਚੂਰੇ ਜਨ ਪਾਈ,
ਸਤਿਗੁਰ ਸੇ ਪ੍ਰਭੁ ਸ਼ਰਨਾਈ ਤਸਕਰ ਚੂਰ ਨ ਲਾਗੇ ਤਾਂਕ ਤੁਨ ਉਪਜੈ ਸ਼ਬਦ ਜਗਾਇਆ ਤੂੰ ਏਕੰਕਾਰ ਨਿਰਾਰੰਭ ਰਾਜਾ ਤੂੰ ਆਪ ਸਵਾਰੀ ਧਨ ਕੇ ਕਾਜਾ ਮਰੇ ਅਡੋਲ ਅਪਾਰ ਅਮੂਲਕ ਹਰਿਆ ਸਿਰ ਤਾਨ ਸੁਹਾਇਆ ਦੇਹੀ ਨਗਰੀ ਉਤਮ ਤਾਨਾ ਪੰਜ ਲੋਕ ਵਸੇ ਪਰਧਾਨਾ ਉਪਰੇ ਗੰਕਾਰ ਨਿਰਾਲਮ ਸੁਨ ਸਮਾਦ ਲਗਾਇਆ ਦੇਹੀ ਨਗਰੀ ਨੌ ਦਰਵਾਜੇ ਸਿਰ ਸਿਰ ਕਰਨੈ ਹਾਰੈ ਸਾਜੇ ਦਸਵੇਂ ਪੁਰਖ ਤੀਰਥ ਨਿਰਾਲਾ ਆਪੇ ਅਲਖ ਲਖਾਇਆ ਪੁਰਖ ਦੇਖ ਸੱਚੇ ਦੀਵਾਨਾ ਹੁਕਮ ਚਲਾਏ ਸੱਚ ਨਿਸ਼ਾਨਾ ਨਾਨਕ ਖੂਜ ਰਹੂ ਕਰੇ ਆਪਣਾ ਹਰ ਆਤਮ ਰਾਮ ਨਾਮ ਪਾਇਆ ਸਰਬ ਨਿਰੰਜਨ ਪੁਰਖ ਸੁਜਾਨਾ ਅਤਲ ਕਰੇ ਗੁਰ ਗਿਆਨ ਸਮਾਨਾ ਕਾਮ ਕਰੂ ਦਿਲ ਗਰਦਨ ਮਾਰੇ ਹਉ ਮੈਂ ਲੋਭ ਚੁਕਾਇਆ ਸੱਚੇ ਥਾਨ ਵਸੈ ਨਿਰੰਕਾਰਾ ਆਪ ਪਛਾਣੇ ਸ਼ਬਦ ਵਿਚਾਰਾ ਸੱਚੇ ਮੈਂ ਨਿਵਾਸ ਨਿਰੰਤਰ ਆਵਣ ਜਾਣ ਚੁਕਾਇਆ ਨਾ ਮਨ ਚਾਲੇ ਨਾ ਪਾਉਣੇ ਉਡਾਵੈ ਜੋ ਕੀ ਸ਼ਬਦ ਅਨਾਹਦ ਆਵੈ ਪੰਜ ਸ਼ਬਦ ਚੁਣ ਕਾਰ ਨਿਰਾਲਮ ਪ੍ਰਭ ਆਪੇ ਵਾਏ ਸੁਣਾਇਆ ਭਉ ਬਰਾਗਾ ਸਹਿ ਸਮਾਤਾ ਹਉ ਮੈਂ ਤਿਆਗੀ ਅਨਹਦ ਰਾਤਾ ਅੰਜਨ ਸਾਰੇ ਨਿਰੰਜਨ ਜਾਣ ਸਰਬ ਨਿਰੰਜਨ ਰਾਇਆ ਦੁਖ ਬੰਜਨ ਪ੍ਰਭ ਅਬਿਨਾਸੀ ਰੋਗ ਕਟੇ ਕਾਟੀ ਜਮ ਪਾਸੀ ਨਾਨਕ ਹਰ ਪ੍ਰਭ ਸੋ ਭਉ ਭੰਜਨ ਗੁਰ ਮਿਲੈ ਹਰ ਪ੍ਰਭ ਪਾਇਆ ਕਾਲ ਕਮਲ ਨਿਰੰਜਨ ਜਾਣੈ ਬੂਜ ਕਰਮ ਸੋ ਸ਼ਬਦ ਪਛਾਣੈ ਆਪੇ ਜਾਣੈ ਆਪ ਪਛਾਣੈ ਸਭ ਤਿਸਕਾ ਜੋ ਜਿਸ ਬਾਇਆ ਆਪੇ ਸ਼ਾਹੂ ਆਪੇ ਬਣ ਜਾਰਾ ਆਪੇ ਪਰਖੇ ਪਰਖਣ ਹਾਰਾ ਆਪੇ ਕਸ ਕਸ ਵੱਟੀ ਲਾਏ ਆਪੇ ਕੀਮਤ ਪਾਇਆ ਆਪ ਦਿਆਲ ਦਇਆ ਪ੍ਰਭ ਤਾਰੀ ਘਟ ਘਟ ਰਵ ਰਹਿਆ ਬਨਵਾਰੀ ਪੁਰਖ ਤੀਤ ਵਸੈ ਨਿਹ ਕੇਵਲ ਗੁਰ ਪੁਰਖ ਪੁਰਖ ਮਿਲਾਇਆ
ਪ੍ਰਭ ਦਾਨਾ ਬੀਨਾ ਗਰਭ ਗਵਾਏ, ਦੂਜਾ ਮਿਟੈ ਏਕ ਦਿਖਾਏ, ਆਸਾ ਮਾਹੇ ਨਿਰਾਲ ਮਜੋਨੀ, ਅਕੁਲ ਨਿਰੰਜਨ ਗਾਇਆ, ਹਉ ਮੈਂ ਮੇਟ ਸ਼ਬਦ ਸੁਖ ਹੋਈ, ਆਪ ਵਿਚਾਰੇ ਗਿਆਨੀ ਸੋਈ, ਨਾਨਕ ਆਨ ਦਸ ਹਰ ਗੁਣ ਲਾਹਾ, ਸਤ ਸੰਗਤ ਸੱਚ ਫੜ ਪਾਇਆ, ਮਾਰੂ ਮਹੱਲਾ ਪਹਿਲਾ, ਸੱਚ ਕਹੋ ਸੱਚੇ ਕਰ ਰਹਿਣਾ, ਜੀਵ ਤਮਰੋ ਪਵ ਦਿਲ ਜਗ ਤਾਰਣਾ, ਗੁਰ ਗੋਹਿਤ ਗੁਰ ਬੇੜੀ ਤੁਲਵਾ, ਮਨ ਹਰ ਜਪ ਪਾਰ ਲੰਘਾਇਆ, ਹਉ ਮੈਂ ਮਮਤਾ ਲੋਭ ਬਿਨਾਸਨ, ਨੌ ਦਰ ਮੁਖ ਤੇ ਦਸ ਮੈਂ ਆਸਣ, ਉੱਪਰ ਪਰੈ ਪਰੈ ਅਪਰੰਪਰ, ਜਿਨ ਆਪੇ ਆਪ ਉਪਾਇਆ, ਗੁਰਮਤ ਲੇਵ ਵਾਰ ਲੇਵ ਤਰੀਐ, ਅਗ ਲੁੰਘਾਏ ਜਮ ਤੇ ਗਿਆ ਡਰੀਐ, ਜਤ ਜਤ ਦੇਖੋ ਤਤ ਤਤ ਤੁਮਹੀ, ਅਵਰ ਨ ਦੁਤੀਆ ਗਾਇਆ, ਸੱਚ ਹਰ ਨਾਮ ਸੱਚ ਹੈ ਸ਼ਰਨਾ, ਸੱਚ ਗੁਰ ਸ਼ਬਦ ਜਿਤੈ ਲਗ ਤਰਣਾ, ਕਥ ਕਥੈ ਦੇਖੈ ਅਪਰੰਪਰ, ਪੁਨ ਗਰਭ ਨ ਜੋਨੀ ਜਾਇਆ, ਸੱਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰਮੁਕਤ ਨ ਆਵੇ ਜਾਵੈ, ਮੂਲ ਮੰਤਰ ਹਰ ਨਾਮ ਰਸਾਇਣ, ਕਹੁ ਨਾਨਕ ਪੂਰਾ ਪਾਇਆ, ਸੱਚ ਬਿਨ ਭਵ ਜਲ ਜਾਏ ਨਾ ਤਰਿਆ, ਇਹੋ ਸਮੁੰਦ ਅਥਾਹੁ ਮਹਾਬਿਖ ਭਰਿਆ, ਰਹਿ ਅਤੀਤ ਗੁਰਮਤ ਦੇ ਉਪਰ, ਹਰ ਨਿਰਭਉ ਕੈ ਕਰ ਪਾਇਆ, ਝੂਠੀ ਜਗ ਹਿਤ ਕੀ ਚਤੁਰਾਈ, ਬਿਲਬਨ ਲਾਗੈ ਆਵੈ ਜਾਈ, ਨਾਮ ਵਸਾਰ ਚਲੇ ਅਭਿਮਾਨੀ, ਉਪਜੈ ਬਿਨ ਸੁਖ ਪਾਇਆ, ਉਪਜੇ ਬਿਨ ਸਿਹ ਬੰਧਨ ਬੰਦੇ, ਹਉ ਮੇ ਮਾਇਆ ਗੇ ਗੜ ਫੰਦੇ, ਜਿਸ ਰਾਮ ਨਾਮ ਨਾਹੀ ਮਤ ਗੁਰਮਤ, ਸੋ ਜੰਪੁਰ ਬੰਦ ਚਲਾਇਆ,
ਗੁਰ ਬਿਨ ਮੂਖ ਮੁਕਤ ਕਿਉਂ ਪਾਈਐ, ਬਿਨ ਗੁਰ ਰਾਮ ਨਾਮ ਕਿਉਂ ਧਿਆਈਐ, ਗੁਰਮਤਿ ਲਿਓ ਤਰੋ ਪਾਵ ਦੁੱਤਰ, ਮੁਕਤ ਪਾਏ ਸੁਖ ਪਾਇਆ, ਗੁਰਮਤਿ ਕ੍ਰਿਸ਼ਨ ਗੋਵਰ ਧਨ ਤਾਰੇ, ਗੁਰਮਤਿ ਸ਼ਾਇਰ ਪਾਹਣ ਤਾਰੇ, ਗੁਰਮਤਿ ਲਿਓ ਪਰਮ ਪਦ ਪਾਈਐ, ਨਾਨਕ ਗੁਰ ਭਰਮ ਚੁਕਾਇਆ, ਗੁਰਮਤਿ ਦੇਉ ਤਰੂ ਸੱਚ ਤਾਰੀ, ਆਤਮ ਚੀਨੋ ਹਿਰਦੈ ਮੁਰਾਰੀ, ਜਮ ਕੇ ਪਾਏ ਕਾਟੇ ਹਰ ਜਪ, ਅਕੁਲ ਨਿਰੰਜਨ ਪਾਇਆ, ਗੁਰਮਤ ਪੰਜ ਸਖੇ ਗੁਰ ਪਾਈ, ਗੁਰਮਤ ਅਗਨ ਨਿਵਾਰ ਸਮਾਈ, ਮਨੁਖ ਨਾਮ ਜਪੂ ਜਗ ਜੀਵਨ, ਰਿਦ ਅੰਤਰ ਲੱਖ ਲਖਾਇਆ, ਗੁਰਮੁਖ ਬੂਜੈ ਸ਼ਬਦ ਭਤੀਜੈ, ਉਸ ਤਤ ਨਿੰਦਾ ਕਿਸ ਕੀ ਕੀਜੈ, ਕੀਨੋ ਆਪ ਜਪੋ ਜਗਦੀਸ਼ਰ, ਹਰ ਜਗਨਨਾਥ ਮਨ ਪਾਇਆ, ਜੋ ਬ੍ਰਹਿਮੰਡ ਕੰਡ ਸੋ ਜਾਣੋ, ਗੁਰਮੁਖ ਬੂਜੋ ਸ਼ਬਦ ਪਛਾਣੋ, ਘਟ ਘਟ ਭੂਗੇ ਭੂਗਣ ਹਾਰਾ, ਰਹਿ ਅਤੀਤ ਸਬਾਇਆ, ਗੁਰਮਤ ਬੋਲੋ ਹਰ ਜਸ ਸੂਜਾ, ਗੁਰਮਤ ਆਖੀ ਦੇਖੋ ਊਚਾ, ਸਰਵਣੀ ਨਾਮ ਸੁਣੈ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ, ਮਾਰੂ ਮਹੱਲਾ ਪਹਿਲਾ, ਕਾਮ ਕ੍ਰੋਧ ਪਰ ਹਰ ਪਰ ਨਿੰਦਾ, ਲੱਭ ਲੋਭ ਤਦ ਹੋ ਨਿਚਿੰਦਾ, ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰ ਅੰਤਰ ਹਰ ਰਸ ਪਾਇਆ, ਨਿਸ ਦਾਮਨ ਦਿਉ ਚਮਕ ਚੰਦਾਇਣ ਦੇਖੈ, ਨਿਸ ਜੋਤ ਨਿਰੰਤਰ ਵੇਖੈ, ਆਨੰਦ ਰੂਪ ਅਨੂਪ ਸਰੂਪਾ, ਗੁਰਪੁਰੈ ਦੇਖਾਇਆ, ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਕਰ ਸੂਰ ਦੀਪਕ ਗੈਣਾਰੇ, ਦੇਖ ਦਿਸ਼ਟ ਰਹੋ ਲਿਵ ਲਾਗੀ, ਸਭ ਤਿਰ ਪਵਣ ਬ੍ਰਹਮ ਸੁਭਾਇਆ,
ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ, ਅਨਭਉ ਪਦ ਪਾਵੈ ਆਪ ਗਵਾਏ। ਉੱਚੀ ਪਦਵੀ ਉੱਚੋ ਉੱਚਾ, ਨਿਰਮਲ ਸ਼ਬਦ ਕਮਾਇਆ, ਦ੍ਰਿਸ਼ਟ ਅਗੋਚਰ ਨਾਮ ਅਪਾਰਾ, ਅਤ ਰਸ ਮੀਠਾ ਨਾਮ ਪਿਆਰਾ। ਨਾਨਕ ਕਉ ਜੁਗ ਜੁਗ ਹਰਿ ਜਸ ਦੀਜੈ, ਹਰਿ ਜਪੀਐ ਅੰਤ ਨ ਪਾਇਆ, ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪ ਤੇ ਮਨ ਮਨ ਤੇ ਤੀਰਾ, ਦੁਕਟ ਕਟ ਪਉ ਬੰਧਨ ਪਾਈਐ, ਬਹੁੜ ਜਨਮ ਨਾ ਜਾਇਆ, ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਿਤ ਮੰਗਾ, ਹਰ ਪਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਬਾਇਆ, ਜਿਨ ਜਪ ਜਪਿਓ ਸਤਿਗੁਰ ਮਤ ਵਾਗੇ, ਜਮ ਕੰਕਰ ਕਾਲ ਸੇਵਕ ਭਗਤਾ ਕੇ, ਉਤਮ ਸੰਗਤ ਗਤ ਮੇਤੀ ਉਤਮ, ਜਗ ਭਉ ਜਿਨ ਭਾਰਤ ਰਾਇਆ, ਇਹੋ ਭਵ ਜਿਨ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਦਾ ਅੰਤਰ ਜਰੀਐ, ਪੰਚ ਬਾਣ ਲੈ ਜਮ ਕੋ ਮਾਰੈ, ਗਗਨ ਅੰਤਰ ਧਨਖ ਚੜਾਇਆ, ਸਾਗਤ ਨਰ ਸ਼ਬਦ ਸੁਰਤ ਕਿਉਂ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ, ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ, ਨਿਰਭਉ ਸਤਿਗੁਰ ਐ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ, ਧੁਨ ਆਨੰਦ ਅਨਾਹਤ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ, ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ, ਆਪ ਅਤੀਤ ਅਜੋਨੀ ਸੰਭੋ, ਨਾਨਕ ਗੁਰਮਤ ਸੋ ਪਾਇਆ, ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ,
ਅੰਤਰ ਦੇਖ ਨਿਰੰਤਰ ਬੂਜੈ, ਅੰਤ ਨ ਮਨ ਡੂਲਾਇਆ, ਨਿਰਪਸੂ ਅਭਿਅੰਤਰ ਵਸਿਆ, ਅਹਨਸ ਨਾਮ ਨਿਰੰਜਨ ਰਸਿਆ, ਨਾਨਕ ਹਰਿ ਜਸ ਸੰਗਤ ਪਾਈਐ, ਹਰ ਸਹਿਜ ਸਹਿਜ ਮਿਲਾਇਆ, ਅੰਤਰ ਬਾਹਰ ਸੂ ਪ੍ਰਭ ਜਾਣੈ, ਰਹਿ ਅਲਿਪਤ ਚਲਤੇ ਕਰ ਆਣੈ, ਉਪਰ ਆਦਿ ਸਰਬ ਤੇਹੁ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ, ਮਾਰੂ ਮਹੱਲਾ ਪਹਿਲਾ, ਕੁਦਰਤ ਕਰਨੇ ਹਾਰ ਅਪਾਰਾ, ਕੀਤੇ ਕਾ ਨਾਹੀ ਕੇ ਉਚਾਰਾ, ਜੀ ਉਪਾਇ ਰਜਿਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ, ਹੁਕਮ ਚਲਾਏ ਰਿਆ ਭਰ ਪੂਰੇ, ਕਿਸ ਨੇੜੈ ਕਿਸ ਆਖਾਂ ਦੂਰੇ, ਗੁਪਤ ਪ੍ਰਗਟ ਹਰ ਕੱਢ ਕੱਢ ਦੇਖੋ, ਵਰਤੈ ਤਾਤ ਸਬਾਇਆ, ਜਿਸ ਕੋ ਮੇਲੇ ਸੁਰਤ ਸਮਾਏ, ਗੁਰ ਸ਼ਬਦੀ ਹਰ ਨਾਮ ਧਿਆਏ, ਆਨੰਦ ਰੂਪ ਅਨੂਪ ਅਗੋਚਰਾ, ਗੁਰ ਮਿਲਿਆ ਪਰਮ ਜਾਇਆ, ਮਨ ਤਨ ਤਨ ਤੇ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰਾ, ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ, ਜਿਸ ਕੋ ਨਦਰ ਕਰੇ ਗੁਰ ਪੂਰਾ, ਸ਼ਬਦ ਮਿਲਾਏ ਗੁਰਮਤ ਸੂਰਾ, ਨਾਨਕ ਗੁਰ ਕੇ ਚਰਨ ਸਰੇਵ, ਜਿਨ ਭੂਲਾ ਮਾਰਗ ਪਾਇਆ, ਸੰਤ ਜਨਾ ਹਰ ਧਨ ਜਸ ਪਿਆਰਾ, ਗੁਰਮਤ ਪਾਇਆ ਨਾਮ ਤੁਮਾਰਾ, ਜਾਚਕ ਸੇਵ ਕਰੇ ਦਰ ਹਰ ਕੈ, ਹਰ ਦਰ ਗਹਿ ਜਸ ਗਾਇਆ, ਸਤਿਗੁਰ ਮਿਲੈ ਤਮੈਲ ਬੁਲਾਏ, ਸਾਚੀ ਦਰ ਗੈ ਗਤ ਪਤ ਪਾਏ, ਸਾਗਤ ਠੌਰ ਨਹੀਂ ਹਰ ਮੰਦਰ, ਜਨਮ ਮਰੈ ਦੁਖ ਪਾਇਆ, ਸੇਵੁ ਸਤਿਗੁਰ ਸਮੁੰਦ ਅਥਾਹ,
ਤਨ ਤਨ ਲਾਹਾ। ਬਿਖਿਆ ਮੜ ਜਾਏ ਅੰਮ੍ਰਿਤ ਸਾਰ ਨਾਵੋ, ਗੁਰ ਸਾਰ ਸੰਤੋਖ ਪਾਇਆ। ਸਤਿਗੁਰ ਸੇਵੋ ਸ਼ੰਕ ਨ ਕੀਜੈ, ਆਸਾ ਮਾਏ ਨਿਰਾਸ ਰਹੀ ਜੈ। ਸੰਸਾ ਦੁਖ ਬਿਨਾਸਨ ਸੇਵੋ, ਫਿਰ ਬਾਉੜ ਰੋਗ ਨਾ ਲਾਇਆ। ਸਾਚੇ ਭਾਵੈ ਤਿਸ ਵਡੀ ਆਏ, ਕੌਣ ਸੁਦੂਜਾ ਤਿਸ ਸਮਝਾਏ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਪਾਇਆ। ਵਾਚੇ ਪੁਸਤਕ ਵੇਦ ਪੁਰਾਨਾ, ਇੱਕ ਵੈ ਸੁਣੇ ਸੁਣਾਵੇ ਕਾਨਾ। ਅੱਜ ਗਰ ਕਪਟ ਕਹੋ ਕਿਉਂ ਖੁੱਲੈ, ਬਿਨ ਸਤਿਗੁਰ ਤਤ ਨਾਮ ਪਾਇਆ। ਕਰੇ ਬਭੂਤ ਲਗਾਵੇ ਭਸਮੈ, ਅੰਤਰ ਕ੍ਰੋਧ ਚੰਡਾਲ ਸੁਹਾਉਮੈ। ਪਾਖੰਡ ਕੀਨੇ ਜੋਗ ਨ ਪਾਈਐ, ਬਿਨ ਸਤਿਗੁਰ ਲਖ ਨਾ ਪਾਇਆ। ਤੀਰਥ ਵਰਤ ਨੇਮ ਕਰੇ ਉਦਿਆਨਾ, ਜਤ ਸਤ ਸੰਜਮ ਕਥੇ ਗਿਆਨਾ। ਰਾਮ ਨਾਮ ਬਿਨ ਕਿਉਂ ਸੁਖ ਪਾਈਐ, ਬਿਨ ਸਤਿਗੁਰ ਭਰਮ ਨ ਜਾਇਆ। ਨਿਉਲੀ ਕਰਮ ਭੁਯੰਗਮ ਪਾਠੀ, ਰੇਚਕ ਕੁੰਭਕ ਪੂਰਕ ਮਨ ਆਠੀ। ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਸ ਪਾਇਆ। ਕੁਦਰਤ ਦੇਖ ਰਹੇ ਮਨ ਮਾਨਿਆ, ਗੁਰ ਸ਼ਬਦੀ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਬਾਇਆ, ਗੁਰ ਸਤਿਗੁਰ ਲਖ ਲਖਾਇਆ। ਮਾਰੂ ਸੁਲਹੇ ਮਹੱਲਾ ਤੀਜਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਹੁਕਮੀ ਸਹਿਦੇ ਸ੍ਰਿਸ਼ਟੀ ਉਪਾਈ, ਕਰ ਕਰ ਵੇਖੈ ਆਪਣੀ ਵਡਿਆਈ। ਆਪੇ ਕਰੇ ਕਰਾਏ ਆਪੇ, ਹੁਕਮੇ ਰਿਆ ਸਮਾਈ ਹੈ। ਮਾਇਆ ਮੋਹ ਜਗਤ ਗੁਬਾਰਾ, ਗੁਰਮੁਖ ਬੂਝੈ ਕੋ ਵਿਚਾਰਾ।
ਆਪੇ ਨਦਰ ਕਰੇ ਸੁਪਾਏ, ਆਪੇ ਮੇਲ ਮਿਲਾਈ ਹੈ, ਆਪੇ ਮੇਲੇ ਦੇ ਵਡਿਆਈ, ਗੁਰ ਪ੍ਰਸਾਦੀ ਕੀਮਤ ਪਾਈ, ਮਨਮੁਖ ਬਹੁਤ ਫਿਰੈ ਬਿਲ ਲਾਦੀ, ਦੂਜੈ ਪਾਏ ਖੁਆਈ ਹੈ, ਹਉ ਮੈਂ ਮਾਇਆ ਵਿੱਚੇ ਪਾਈ, ਮਨਮੁਖ ਭੂਲੇ ਪਾਤ ਗਵਾਈ, ਗੁਰਮੁਖ ਹੋਵੈ ਸੁਣਾਏ ਰਾਜੈ, ਸਾਚੈ ਰਹਿਆ ਸਮਾਈ ਹੈ, ਗੁਰ ਤੇ ਗਿਆਨ ਨਾਮ ਰਤਨ ਪਾਇਆ, ਮਨ ਸਮਾਰ ਮਨ ਮਾਹੇ ਸਮਾਇਆ, ਆਪੇ ਖੇਲ ਕਰੇ ਸਭ ਕਰਤਾ, ਆਪੇ ਦੇ ਬੁਝਾਈ ਹੈ, ਸਤਿਗੁਰ ਸੇਵੇ ਆਪ ਗਵਾਏ, ਮਿਲ ਪ੍ਰੀਤਮ ਸ਼ਬਦ ਸੁਖ ਪਾਏ, ਅੰਤਰ ਪਿਆਰ ਭਗਤੀ ਰਾਤਾ, ਸਹਿਜ ਮਤੇ ਬਣ ਆਈ ਹੈ, ਦੁਖ ਨਿਵਾਰਣ ਗੁਰ ਤੇ ਜਾਤਾ, ਆਪ ਮਿਲਿਆ ਜਗ ਜੀਵਨ ਦਾਤਾ, ਜਿਸਨੂੰ ਲਾਏ ਸੋਈ ਬੂਝੈ, ਪਉ ਪਰਮ ਸਰੀਰੋਂ ਜਾਈ ਹੈ, ਆਪੇ ਗੁਰਮੁਖ ਆਪੇ ਦੇਵੈ, ਸੱਚੈ ਸ਼ਬਦ ਸਤਿਗੁਰ ਸੇਵੈ, ਜਰਾ ਜਮ ਤਿਸ ਜੋਹੇ ਨ ਸਾਕੈ, ਸਾਚੇ ਸਿਉ ਬਣ ਆਈ ਹੈ, ਤ੍ਰਿਸ਼ਨਾ ਅਗਨ ਜਲੈ ਸੰਸਾਰਾ, ਜਲ ਜਲ ਖਪੈ ਬਹੁਤ ਵਿਕਾਰਾ, ਮਨ ਮੁਖ ਠੌਰ ਨ ਪਾਏ ਕਾਬੂ, ਸਤਿਗੁਰ ਬੂਝ ਬੁਝਾਈ ਹੈ, ਸਤਿਗੁਰ ਸੇਵਨ ਸੇ ਵਡ ਭਾਗੀ, ਸਾਚੇ ਨਾਮ ਸਦਾ ਲਿਵ ਲਾਗੀ, ਅੰਤਰ ਨਾਮ ਰਵਿਆ ਨਿਹ ਕੇਵਲ, ਤ੍ਰਿਸ਼ਨਾ ਸ਼ਬਦ ਬੁਝਾਈ ਹੈ, ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਵਿਰ ਲੈ ਕਿਨੈ ਪਛਾਣੀ, ਸੱਚੈ ਸ਼ਬਦ ਰਤੇ ਬੈਰਾਗੀ, ਆਵਣ ਜਾਣ ਰਹਾਈ ਹੈ, ਸ਼ਬਦ ਬੁਝੈ ਸੋ ਮੈਲ ਚੁਕਾਏ, ਨਿਰਮਲ ਨਾਮ ਵਸੈ ਮਨ ਆਏ, ਸਤਿਗੁਰ ਆਪਣਾ